Hello everyone, it's vocabulary time. ਸਾਡਾ ਅੱਜ ਦਾ word ਹੈ dilemma. Dilemma is the meaning ਹੈ ਦੁਵਿਧਾ ਜਾਂ ਦੁਚਿੱਤੀ। ਉਹ ਹਾਲਾਤ, ਅਵਸਥਾ, ਸਿਚੁਏਸ਼ਨ ਜਦੋਂ ਤੁਹਾਡੇ ਕੋਲ ਆਪਸ਼ਨਸ ਨੇ ਬਟ ਤੁਸੀਂ ਇੱਕ ਮਨ ਹੋ ਕੇ ਉਹਨਾਂ ਦੇ ਵਿੱਚੋਂ ਇੱਕ ਆਪਸ਼ਨ ਚੂਜ਼ ਨਹੀਂ ਕਰ ਪਾ ਰਹੇ ਹੋ, ਉਸ ਸਿਚੁਏਸ਼ਨ ਨੂੰ ਕੀ ਕਹਿੰਦੇ ਆ? ਡਿਲੇਮਾ। ਆਪਾਂ ਇਸ ਦਾ ਸੈਂਟੈਂਸ ਬਣਾਉਣੇ ਆ। ਫਰਸਟ ਸੈਂਟੈਂਸ ਹੈ ਆਈ ਐਮ ਇਨ ਅ ਡਿਲੇਮਾ ਵੈਦਰ ਟੂ ਚੂਜ਼ ਸਾਇੰਸ ਔਰ ਮੈਥਸ। ਵੀ ਮੈਂ ਦੁਵਿਧਾ ਦੇ ਵਿੱਚ ਹਾਂ, ਦੁਚਿੱਤੀ ਦੇ ਵਿੱਚ ਹਾਂ, ਮੈਨੂੰ ਸਾਇੰਸ ਚੁਣਨਾ ਚਾਹੀਦਾ ਹੈ ਜਾਂ ਮੈਥਸ ਚੁਣਨਾ ਚਾਹੀਦਾ ਹੈ। 10th ਤੋਂ ਬਾਅਦ ਅਕਸਰ ਬੱਚੇ ਡਿਲੇਮਾ 'ਚ ਹੁੰਦੇ ਨੇ, ਉਸੇ ਸਿਚੁਏਸ਼ਨ ਨੂੰ ਡਿਸਕ੍ਰਾਈਬ ਕਰਦਾ ਇਹ ਸੈਂਟੈਂਸ ਹੈ। ਨੈਕਸਟ ਦੇਖਦੇ ਹਾਂ, ਆਈ ਐਮ ਇਨ ਅ ਡਿਲੇਮਾ ਵੈਦਰ ਟੂ ਈਟ ਔਰ ਨੋਟ। ਮੈਂ ਡਿਲੇਮਾ 'ਚ ਹਾਂ, ਦੁਚਿੱਤੀ 'ਚ ਹਾਂ ਵੀ ਮੈਨੂੰ ਖਾਣਾ ਖਾਣਾ ਚਾਹੀਦਾ ਹੈ ਜਾਂ ਨਹੀਂ ਖਾਣਾ ਚਾਹੀਦਾ। ਅਕਸਰ ਅਸੀਂ ਡਿਲੇਮਾ 'ਚ ਹੁੰਦੇ ਹਾਂ ਕਿ ਨਹੀਂ? ਬਿਲਕੁਲ ਜੀ, ਉਸੇ ਸਿਚੁਏਸ਼ਨ ਲਈ ਇਹ ਸੈਂਟੈਂਸ ਹੈ। ਥਰਡ ਸੈਂਟੈਂਸ ਦੇਖਦੇ ਹਾਂ ਜੀ, he has put me in a dilemma, should I support him or not। ਉਸਨੇ ਮੈਨੂੰ ਦੁਵਿਧਾ ਜਾਂ ਦੁਚਿੱਤੀ ਦੇ ਵਿੱਚ ਪਾ ਦਿੱਤਾ ਹੈ, ਹੁਣ ਮੈਨੂੰ ਉਸਦਾ ਸਮਰਥਨ ਕਰਨਾ ਚਾਹੀਦਾ ਹੈ ਜਾਂ ਨਹੀਂ ਕਰਨਾ ਚਾਹੀਦਾ। ਇਹ ਸਿਚੁਏਸ਼ਨ ਦੇ ਵਿੱਚ ਤੁਸੀਂ ਕੁਐਸਚਨ ਪੁੱਛ ਰਹੇ ਹੋ। ਇਹਦੇ ਸਮਾਨਾਰਥਕ ਸ਼ਬਦ ਦੇਖਦੇ ਹਾਂ, ਸਿਨੋਨਿਮਸ ਦੇਖਦੇ ਹਾਂ। ਫਰਸਟ ਹੈ ਕਨਫਿਊਜ਼ਨ, ਕਨਫਿਊਜ਼ਨ। ਸੈਕਿੰਡ ਹੈ quandary, quandary। ਥਰਡ ਵਰਡ ਹੈ ਫਿਕਸ, ਫਿਕਸ। ਫਿਕਸ ਇਨਫੋਰਮਲ ਵਰਡ ਹੈ, ਤੁਸੀਂ ਫਾਰਮਲ ਸਿਚੁਏਸ਼ਨ ਦੇ ਵਿੱਚ ਅਵੋਇਡ ਕਰੋ ਇਸ ਵਰਡ ਨੂੰ ਯੂਜ਼ ਕਰਨਾ।